ਅਸਲਾਮ ਵਾਲੇਕੁਮ, ਕੀ ਹਾਲ ਹੈ ਵੀ? ਠੀਕ ਹੋ? ਉਮੀਦ ਕਰਦਾ ਸਾਰੇ ਭਰਾ ਠੀਕ ਹੋ। ਸੁਣੋ, ਅਸਾਂ ਜਨਾਬ ਜਾ ਰਹੇ ਹਾਂ ਇਟਲੀ ਅਤੇ ਯੂਨਾਨ ਵਾਲੇ ਬਾਰਡਰ 'ਤੇ। ਇਹ ਬਾਰਡਰ ਕਰਾਸ ਇੱਥੋਂ ਕੀਤਾ ਅਤੇ ਬਾਰਡਰ ਕਰਾਸ ਕੀਤਾ ਤਾਂ ਹੁਣ ਜਾ ਰਹੇ ਹਾਂ ਵੇਦੇ ਪਏ ਉੱਥੋਂ। ਉਹ ਅੱਗੇ ਬੇੜੀ ਲੱਗੀ ਹੋਈ ਆ, ਉੱਥੇ ਜਾਊਂ। ਏਜੰਟ ਲੈ ਕੇ ਆਇਆ ਸਰੀਤੇ ਸਰੂਤੇ ਅਤੇ ਸਹੂਆਂ। ਇਹ ਬੰਦਾ ਜਿਹੜਾ ਇਹਨੂੰ ਬੜੀ ਖੁਆਇਸ਼ ਆਈ ਲੰਕੀ ਲਾਉਣ ਵਾਲੀ, ਇਹਨੂੰ ਹੁਣ ਡੰਕੀ ਗਈ ਲਾਗ। ਵੇਖ ਤੇ ਇਹ ਵੇਖ ਕਿਤਨੀ ਪਲਟੂਗਾ ਜੀ। ਹੁਣ ਇੱਥੇ ਦਾਨੋ ਆਈਆਂ ਨੇ, ਉਹ ਬਲੋ ਪੈ ਬਲਦੇ ਨੂੰ ਉੱਥੋਂ ਬਾਰਡਰ ਟੱਪੇ ਹਾਂ ਅਤੇ ਆਹ ਲੈ ਟੱਪੇ ਹੀ ਬਲਦੀਆਂ ਨੇ। ਇੱਥੋਂ ਹੁਣ ਅਸਾਂ ਬੇੜੀ 'ਤੇ ਬਹਿਣਾ, ਇਹ ਹੁਣ ਵੇਖੋ ਨਾ ਕਿਤਨੀ ਇਮਾਮ ਉੱਠੀ ਹੈ ਅਤੇ ਜਨਾਬ ਡੰਕੀ ਲਾਊਂ। ਜੰਕੀ ਲਾਉਣ ਐਡੀ ਸੌਖ ਨਹੀਂ ਆ, ਗੱਡਬਾ ਸਾਰੀ ਦਿਹਾੜ ਰਾਤ ਕੱਛਾ ਵਿੱਚ ਆਉਂਦਾ ਪਾਣੀਆਂ ਵਾਸਤੇ। ਹੈ ਵੇਖੋ ਮੇਰੀ ਜੁੱਤੀ ਵੀ ਟੁੱਟ ਗਈ ਆ, ਇਸ ਲੈਣ ਲਾਉਣ ਦੇ ਬੂਟ ਲਏ ਆ ਤਰੇ ਜੋੜੇ ਹੀ ਆ ਛੱਡੇ। ਵੇਖ ਆਹ ਚੱਪਲੀ ਪਾਈ ਹੋਈ ਇਸਨੇ, ਮਾਣ ਵੀ ਅੱਗੋਂ ਬਕਾਲੇ ਤੋਂ ਲੈ ਦੇਣੀ ਆ। ਹੈ ਟਾਟ ਜਨਾਬ, ਇਹ ਇਹਦੇ ਜ਼ਿੰਮੇ ਆ, ਇਸੇ ਕੱਛਾ 'ਚ ਰੱਖੇ ਵਾ। ਜਿੱਥੇ ਕਹੀਂ ਟਿਕਾਣਾ ਲਾਉਣਾ ਵਾ ਉੱਥੇ ਆਪਣਾ ਸਹਿ ਲਿਆ। ਇਹ ਡੰਕੀਰ ਸਾਡਾ ਟੁੱਟੋ ਟੁੱਟੋ ਛੱਡੋ ਇਸ ਨੂੰ ਕਾਣੀ। ਉਹ ਸਾਈਕਲ ਵੀ ਰੱਖੇ ਵਾ ਜਿਹੜਾ ਥੱਕ ਪਵਾ। ਆ ਜਾਓ ਜੀ, ਆ ਜਾਓ ਹੁਣ ਹੇਠ ਲਾਂਦੇ ਪਿਆ ਨਾਲੇ ਛੋ। ਐ ਅੱਗੋ ਆਇਆ ਏਜੰਟ ਦਾ ਨਿੱਕਾ ਬਰਾ, ਸਾੜੀ ਚੱਪਲੀਆਂ ਚਾਉਣ ਵਾਲਾ ਦੂਜਿਆਂ ਨੀ। ਹੁਣ ਮਹਿੰਦੇ ਪਏ ਆ ਗੱਡੀ ਲਾਈਟਾਂ ਬਾਲ ਕੇ ਖਲੀ ਹੋਈ ਆ। ਬਾਰਡਰ ਪਾਰ ਕਰਨੇ ਥ੍ਰੈਸ਼ਰ ਜੁੱਤੀ ਹੋਈ ਆ, ਵੇਦੇ ਪਏ ਹੋਇਆ ਟਰੈਕਟਰ ਹੁਣੇ ਸਾਲੋਂ ਮਰੇ ਤੇ ਜਨਾਬ ਇਹ ਗੱਡੇ ਪੇ ਗੱਡਾ ਇਹ ਡੰਕੀ ਆ।